सो सत श्रीकाल जी सारा गाइज तो वेलकम बैक टू सार्कास्टिक ड्यूड्स। तो गाइज अज की वीडियो जी है थोड़ी जी इंट्रस्टिंग होएगी तो बहुत ही ज़्यादा हैल्पफुल तो इनफॉर्मेटिव होएगी। तो इस वीडियो से असं गल करा गाइज बेस्ट जॉब्स जी कि तुम एज एन इंटरनेशनल स्टूडेंट या एज ऑन वर्क परमिट उत्ते जी कर सकते हो, हाईली पेड हो पी आर से भी हैल्प कर। ठीक है, तो एक चीज़ मैं डेफिनेटली क्लीयर करूँगा सब तो पहला कि काफ़ी वीडियो ऑलरेडी इस टॉपिक उत्ते बन चुकी ने जिन्हें कि तुम्हें बेसिक जड़ी चीज़ों का पता ही होगा या जनरल लेबर के उत्ते जॉब जड़िया होंगे या फिर तुम रेस्टोरेंट की गल करते हो। मैं वो बिल्कुल क्लीयर नहीं कर रहा, मैं सॉरी इस वीडियो मैं वो चीज़ें बिल्कुल कवर नहीं कराँगा, बल्कि मैं वो चीज़ें कवर कर रहा जो कि मैं अपने एक्सपीरियंस मैं लगे कि बेस्ट ने। ठीक है, तो गाइस इस वीडियो में जी है मैं डिफरेंट फील्ड्स के हिसाब के नाल जो है वो बनाया हुआ ताजो कि हर एक फील्ड के बच्चे नू समझ लगते, हर एक फील्ड के बंदे नू समझ लगते कि वह अपने फील्ड के चीज़ जा सकता है। मैं अपनी नॉलेज के हिसाब न अपने एक्सपीरियंस के हिसाब में इस चीज़ को कर रहा, माइट भी तुम मेरे ना डिसएग्री भी हो सकते हो, तो मैं बिल्कुल सॉरी हाँ। ठीक है जी, तो चलो जी गाइस आप शुरुआत करते हैं, तो लेट्स गो। ऑलराइट गाइस, तो शुरुआत करते जी सब तो पहली फील्ड के नाते, सब तो पहली फील्ड के असी गल करते जी कस्टमर सर्विस की। वह लोग जिन्हें कि जिन्हों लोगों दूजिया डील करना, लोगों डील करना वधिया लगता या जिन्हों को ऑलरेडी एक्सपीरियंस हैगा, तो गाइस तुहाडे लई सब तो बेस्ट जॉब जी है कॉल सेंटर रिप्रजेंटेटिव की। ठीक है, कॉल सेंटर रिप्रजेंटेटिव के काफ़ी डिफरेंट कंपनीज है जी कि हायर कर दी लोगों, जिम्मे तुम एग्जाम्पल दस दिता गाइस बैंक्स हो सकते हैं। ठीक है, बैंक से सारे हर एक बैंक की अपनी रिप्रजेंटेटिव सेल्स मतलब डिपार्टमेंट अलग होंगे, तुम उन्होंने जोड़ा है अपलाई कर सकते हो। बैंक्स हो गया गाइस, उस मोबाइल फोन से जी कंपनीज होंगे जिम्मे बैल रॉजर्स ये सारिया जी हायर कर दिया, तो अलावा बहुत कंपनियां ने जी इंडिया उत्ते सर्च कर सकते हो। ठीक है, जाना तो बेनीफिट की गल करा गाइस, ये नॉक बी के अंडर आदि ने। ठीक है, तो तीजे नंबर पर गाइस बेनीफिट की है, काफ़ी जड़िया कंपनीज है तो वर्क फ्रॉम होम का ऑप्शन भी देंदी है कि तुम घरों बह के भी अपनी जॉब जी रन कर सकते हो, तो उस तो वधिया होर की हो सकता है। राइट, तो इन्हां दी जी जॉब की जी पे होंगी है गाइस वो मैटर डिपेंड करती है अलग अलग कंपनियों से उत्ते, उन्होंने बेनीफिट्स के उत्ते, उन्होंने जोड़े भी थोड़ा रिस्पोंसिबिलिटीज़ प्रोवाइड करते हैं उन्होंने उत्ते। ठीक है, तो जो मैं बेसिक गल करा ये 16 to 20 डॉलर तक जा सकती है, 22 भी जा सकती है। ठीक है, दूजे नंबर उत्ते गाइस हो सकता तुम एक रिसेप्शनिस्ट दे जॉब भी लै सकते हो ये अंडर कस्टमर सर्विस अंडर, जिद कि तुम जिम के काम कर सकते हो या किसी क्लीनिक काम कर सकते हो। ठीक है, जब तुम जिम के शौकीन हो तो मैं कहना बहुत वधिया होएगा, तुम्हें बेनीफिट्स है कि जो मर्जी तुम आराम अपनी जिम ला सकते हो। ठीक है, तीजे नंबर पर गाइस तुम होर सकते हो फ्रंट डेस्क की जॉब लै सकते हो एक होटल के, है ना, होटल के फ्रंट डेस्क जिन्होंने आप ऑडिटर कहने वो मतलब हायर करते होंगे, जिन्हों को होटल का एक्सपीरियंस हैगा वो जाके होटल के अपना रेजमे दे के इस चीज़ इस जॉब के लिए भी अपना कर सकते अप्लाई। राइट, तो जो जनरिकली वे मैं देखा तो इन्हों की जी बेसिक पे होंगी गाइस ये 18 तो लैके 22-25 डॉलर तक जाती है, एक्सपीरियंस के नाल वधती रहती है। ठीक है, तो यह बहुत वधिया जॉब है जिन्होंने कि लोगों का डील करना वधिया लगता है। ठीक है, ऑलराइट गाइस, तो हम आप शुरुआत हम आप गल करते हैं गाइस कि दूजी फील्ड जी कि मैं गल कर रहा कि ड्राइविंग की। जे किसी बंदे नू ड्राइव करना वधिया लगता या ड्राइविंग का एक्सपीरियंस हैगा, तो इतने उन्होंने को लाइसेंस हैगा G2 EN G, उन्होंने भी बहुत अपॉर्चुनिटीज़ है। सब तो पहले मैं गल कराँगा कि जिन्हों को जी लाइसेंस हैगा है तो जिन्हों को कार भी हैगी है, तो गाइस तुम की कर सकते हो, सब तो पहले तो तुम राइड्स दे सकते हो जिमें कि उबर के नाल। ठीक है, उबर कर सकते हो, स्किप कर सकते हो या फिर तुम लिफ्ट यूज़ कर सकते हो। ठीक है, उस तो अलावा जो गल करा इस सब तो वधिया चीज़ की मैंने लगी कि जो तुहाडे कोल जी है या तो वड्डा लाइसेंस है तुम एक अपनी टीम बिल्ड कर सकते हो मूव इन मूव आउट के लिए। ठीक है, तुम एक जिदा कि यू हॉल का ट्रक लाई अपना लाइक तुम उन्होंने उत्ते लै सकते हो रेंट पर लैके मूव इन मूव आउट के लोगों की हेल्प कर सकते हो, बहुत ही ज़्यादा वो पे करते मतलब हाईली पेड जॉब के आ सकती है वो भी एक, है ना, तुम आपकी एक टीम बना सकते हो 4-5 जन की जिदा कि लोगों की हेल्प करेगा मूव इन करने या मूव आउट करने लिए, वैल पे है बहुत वधिया, तो सब तो वही गल है कि तुम किसी के अंडर काम नहीं करोगे। ठीक है, तो वह चीज़ बहुत वधिया। उस तो अलावा गाइस तीजे नंबर पर जो मैं गल करा गाइस तुम अमेजोन फ्लैक्स कर सकते हो, जिस कि थोड़ा पार्सल्स डिलीवर करने होंगे लोगों के घर, वह यह फायदा है कि तुम जो मर्जी शुरू कर सकते हो जो मर्जी एंड कर सकते, एक पर्टिकुलर टाइम होंगे। ठीक है ना, जो तेरे खत्म हो गए डन है, तो एक पर्टिकुलर अमाउंट होंगी वो एक फिक्सड अमाउंट होंगी है, तो वह थोड़े उत्ते जी छेती खत्म करोगी उड़ा ही ज़्यादा वधिया फायदा होंगे थोड़ा। राइट, तो उस तो अलावा गाइस मैं हम गल करता जी लाइसेंस या G2 लाइसेंस जिन्हों को गड्डी नहीं हैगी,
ਤਾਂ ਗਾਈਸ ਤੁਸੀਂ ਕੀ ਕਰ ਸਕਦੇ ਹੋ, ਉਹੀ ਤੁਸੀਂ ਡਿਲੀਵਰ ਕਰਨੇ ਦਿਓ, ਤੁਹਾਨੂੰ ਆਪਦੀ ਵੈਨ ਦਿੰਦੇ ਆ ਅਤੇ ਆਪਣਾ ਹੀ ਉਹ ਤੁਹਾਨੂੰ ਮਤਲਬ ਗੈਸ ਪ੍ਰੋਵਾਈਡ ਕਰਦੇ ਆ, ਠੀਕ ਆ। ਜਾਂ ਉਹ ਤੋਂ ਇਲਾਵਾ ਤੁਸੀਂ ਕੀ ਕਰ ਸਕਦੇ ਹੋ, ਕਿਸੇ ਕੰਪਨੀ ਦੇ ਨਾਲ ਟਾਈਅਪ ਕਰਕੇ ਇੱਕ ਡਰਾਈਵਰ ਬਣ ਸਕਦੇ ਹੋ ਪ੍ਰੋਪਰ, ਹੈ ਨਾ। ਤੁਸੀਂ ਮਤਲਬ ਕਿ ਲੋਕਾਂ ਨੂੰ ਚੱਕਣਾ ਜਾਂ ਲੋਕਾਂ ਨੂੰ ਲਾਉਣਾ, ਇਹ ਤੁਸੀਂ ਏਜੰਸੀ ਦੇ ਨਾਲ ਕੰਮ ਕਰ ਸਕਦੇ ਹੋ। ਏਜੰਸੀ ਜਿਹੜੀ ਹੈਗੀ ਹੈ ਇੱਦਾਂ ਦੇ ਕੰਮ ਪ੍ਰੋਵਾਈਡ ਕਰਦੀ ਆ, ਉਹ ਵੀ ਬਹੁਤ ਬੈਨੀਫਿਸ਼ਲ ਹੋ ਸਕਦਾ ਤੁਹਾਡੇ ਲਈ, ਠੀਕ ਆ ਜੀ। ਅਤੇ ਇਹਨਾਂ ਦੀ ਜਿਹੜੀ ਬੇਸਿਕ ਪੇ ਦੀ ਗੱਲ ਕਰਾਂ ਗਾਈਸ, ਇਹ ਮੈਟਰ ਡਿਪੈਂਡ ਹੀ ਕਰਦੀ ਆ, ਠੀਕ ਆ ਜੀ। ਇਹ 18 ਤੋਂ ਲੈ ਕੇ $22 ਤੱਕ ਜਾ ਸਕਦੀ ਆ, ਠੀਕ ਆ। ਬਸ ਇਹਦਾ ਬੈਨੀਫਿਟ ਇਹੀ ਹੈ ਕਿ ਤੁਸੀਂ ਆਪਣੇ ਮਨ ਦੇ ਆਪਣੇ ਮਾਲਿਕ ਆਪ ਹੀ ਹੋ, ਤੁਸੀਂ ਆਪਣੇ ਆਰਾਮ ਨਾਲ ਕੰਮ ਕਰਨਾ, ਕਿਸੇ ਦੇ ਅੰਡਰ ਪ੍ਰੈਸ਼ਰ 'ਚ ਕੰਮ ਨਹੀਂ ਕਰਦੇ ਇਹਦੇ ਵਿੱਚ, ਠੀਕ ਆ। ਇਸ ਚੀਜ਼ ਦਾ ਫਾਇਦਾ ਹੈਗਾ। ਰਾਈਟ ਗਾਈਸ, ਹੁਣ ਅਸੀਂ ਗੱਲ ਕਰਦੇ ਹਾਂ ਜੀ ਉਹਨਾਂ ਲੋਕਾਂ ਦੀ, ਤੀਜੀ ਫੀਲਡ ਦੇ ਵਿੱਚ ਜਿਹੜੇ ਲੋਕਾਂ ਕੋਈ ਜਾਂ ਤਾਂ ਡਿਫੈਂਸ ਦਾ ਐਕਸਪੀਰੀਅੰਸ ਹੈਗਾ ਆ ਜਾਂ ਡਿਫੈਂਸ ਦੇ ਵਿੱਚ ਅੱਗੇ ਪਰਸੂ ਕਰਨਾ ਚਾਹੁੰਦੇ ਨੇ ਆਪਣਾ, ਤਾਂ ਗਾਈਸ ਤੁਹਾਡੇ ਲਈ ਸਭ ਤੋਂ ਬੈਸਟ ਹੋਊਗਾ ਸਿਕਿਉਰਿਟੀ। ਸਿਕਿਉਰਿਟੀ ਸਿੰਪਲ ਸਿਕਿਉਰਿਟੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਿਕਿਉਰਿਟੀ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਡਿਫਰੈਂਟ ਚੀਜ਼ਾਂ ਹੁੰਦੀਆਂ ਨੇ, ਠੀਕ ਹੈ। ਜੇ ਤੁਸੀਂ ਪ੍ਰੋਫੈਸ਼ਨਲੀ ਅੱਗੇ ਪੁਲਿਸ ਦੇ ਵਿੱਚ ਜਾਂ ਕਿਸੇ ਡਿਫੈਂਸ ਸੈਕਟਰ ਦੇ ਵਿੱਚ ਜਾਣਾ ਚਾਹੁੰਦੇ ਹੋ, ਤੁਸੀਂ ਟੈਕਟੀਕਲ ਸਿਕਿਉਰਿਟੀ ਦੇ ਵਿੱਚ ਜਾ ਸਕਦੇ ਹੋ, ਜਿਹਦੇ ਵਿੱਚ ਕਿ ਤੁਹਾਨੂੰ ਥੋੜ੍ਹੇ ਜਿਹੇ ਲਾਇਸੈਂਸਿਸ ਹੋਰ ਲੈਣੇ ਪੈਂਦੇ ਸਿਕਿਉਰਿਟੀ ਦੇ ਨਾਲ, ਜਿੱਦਾਂ ਕਿ ਆਰਮਡ ਲਾਇਸੈਂਸ ਹੋ ਗਿਆ ਜਾਂ ਫਿਰ ਹੈਂਡਕਫਸ ਦਾ ਲਾਇਸੈਂਸ ਹੋ ਗਿਆ, ਠੀਕ ਹੈ ਨਾ। ਉਹਦੇ ਨਾਲ ਤੁਸੀਂ ਐਲੀਜੀਬਲ ਹੋ ਜਾਂਦੇ ਹੋ ਆਪਣੇ ਕੋਲ ਹੱਥ ਖੜੀ ਰੱਖਣ ਲਈ ਜਾਂ ਆਪਣੇ ਕੋਲ ਗਨਸ ਵਗੈਰਾ ਇੱਦਾਂ ਦੀ ਚੀਜ਼ਾਂ, ਮਤਲਬ ਕਿ ਉਹ ਹਾਈ ਲੈਵਲ ਦੀ ਸਿਕਿਉਰਿਟੀ ਹੁੰਦੀ ਆ। ਅਤੇ ਉਹ ਸਿਕਿਉਰਿਟੀ ਤੁਹਾਡੀ ਜਿਹੜੀ ਹੈਗੀ ਆ ਅੱਗੇ ਪੁਲਿਸ ਦੇ ਵਿੱਚ ਜਾਣ ਦੇ ਲਈ, ਜਾਂ ਤੁਹਾਨੂੰ ਮੈਂ ਪਹਿਲਾਂ ਵੀ ਪਿਛਲੀ ਵੀਡੀਓ 'ਚ ਦੱਸਿਆ ਸੀਗਾ, ਜਾਂ ਤੁਸੀਂ ਬਾਏ ਲਾਅ ਇਨਫੋਰਸਮੈਂਟ ਜਾਂ ਇੱਦਾਂ ਦੇ ਮਿਲੀਟਰੀ ਵਿੱਚ ਜਾਣਾ ਚਾਹੁੰਦੇ ਹੋ, ਤੁਹਾਨੂੰ ਬਹੁਤ ਜ਼ਿਆਦਾ ਹੈਲਪ ਕਰੇਗੀ, ਠੀਕ ਆ। ਅਤੇ ਇਹਦੀ ਜੇ ਮੈਂ ਬੇਸਿਕ ਪੇ ਕਰਾਂ, ਜੇ ਤੁਹਾਡੇ ਕੋਲ ਮਤਲਬ ਕਿ ਸਾਰੇ ਲਾਇਸੈਂਸਿਸ ਹੈਗੇ ਨੇ, ਤੁਹਾਡੀ ਜਿਹੜੀ ਪੇ ਹੋਏਗੀ ਗਾਈਸ ਉਹ $22-25 ਤੱਕ ਜਾ ਸਕਦੀ ਹੈ, ਠੀਕ ਹੈ। ਅਤੇ ਜਦੋਂ ਤੁਸੀਂ ਕੱਲ੍ਹ ਨੂੰ ਪੁਲਿਸ ਦੇ ਵਿੱਚ ਚੱਲ ਜਾਂਦੇ ਹੋ PR ਤੋਂ ਬਾਅਦ, ਜਾਂ ਉਹ ਤੋਂ ਬਾਅਦ ਤਾਂ ਤੁਹਾਡਾ ਪੈਕੇਜ ਹੀ ਲੱਗਦਾ ਹੁੰਦਾ ਪ੍ਰੋਪਰ ਸਾਲ ਦਾ, ਹੈ ਨਾ। ਤਾਂ ਉਹ ਤੁਸੀਂ ਚੀਜ਼ ਦਾ ਧਿਆਨ ਰੱਖ ਸਕਦੇ ਹੋ, ਠੀਕ ਹੈ। ਅਤੇ ਬਾਕੀ ਬੈਨੀਫਿਟ ਹੁੰਦਾ ਕਿ ਇਹ PR ਦੇ ਵਿੱਚ ਵੀ ਹੈਲਪ ਕਰਦੀ ਹੈ ਤੁਹਾਡੀ, ਠੀਕ ਹੈ। ਰਾਈਟ ਗਾਈਸ, ਤਾਂ ਹੁਣ ਅਸੀਂ ਨੈਕਸਟ ਫੀਲਡ ਦੀ ਗੱਲ ਕਰਾਂਗੇ, ਚੌਥੀ ਫੀਲਡ ਆ ਗਾਈਸ ਆਪਣੀ ਸੇਲਸ ਦੀ। ਜਿਹਨਾਂ ਲੋਕਾਂ ਨੂੰ ਸੇਲਸ ਦੇ ਵਿੱਚ ਵਧੀਆ ਲੱਗਦਾ ਜਾਂ ਸੇਲਸ ਐਕਸਪੀਰੀਅੰਸ ਹੈਗਾ ਗਾਈਸ, ਉਹ ਜਿਹੜੇ ਹੈਗੇ ਆ ਸੇਲਸ ਰਿਪ੍ਰੈਜੈਂਟੇਟਿਵ ਜਾਂ ਸੇਲਸ ਐਸੋਸੀਏਟਸ ਬਣ ਸਕਦੇ ਨੇ। ਰਿਪ੍ਰੈਜੈਂਟੇਟਿਵ ਦੇ ਵਿੱਚ ਗਾਈਸ ਕੀ ਕਰਨਾ ਹੁੰਦਾ, ਤੁਸੀਂ ਜਿਹੜੇ ਦੂਸਰੀ ਕੰਪਨੀ ਦੇ ਪ੍ਰੋਡਕਟ ਸੈੱਲ ਕਰਦੇ ਹੋ, ਅਤੇ ਤੁਹਾਨੂੰ ਉਹਦੇ ਵਿੱਚ ਕਮਿਸ਼ਨਸ ਜਿਹੜੀਆਂ ਹੁੰਦੀਆਂ ਉਹ ਮਿਲਦੀਆਂ ਨੇ। ਸੋ ਬੈਨੀਫਿਟ ਇਹੀ ਹੈ ਕਿ ਜਿੰਨਾ ਤੁਸੀਂ ਸੈੱਲ ਕਰੋਗੇ ਉਹਦੇ ਉੱਤੇ ਤੁਹਾਨੂੰ ਕਮਿਸ਼ਨਸ ਬਣਨਗੀਆਂ, ਅਤੇ ਬੇਸਿਕ ਪੇ ਜਿਹੜੀ ਬੇਸ ਪੇ ਹੁੰਦੀ, ਬੇਸ ਸੈਲਰੀ ਹੁੰਦੀ, ਉਹ ਤਾਂ ਡੈਫੀਨੇਟਲੀ ਤੁਹਾਨੂੰ ਮਿਲੇਗੀ ਹੀ ਮਿਲੇਗੀ, ਠੀਕ ਹੈ। ਅਤੇ ਕਈਆਂ ਨੂੰ ਜਿੱਦਾਂ ਕਿ ਕਾਰ ਵੇਚਣਾ ਵਧੀਆ ਲੱਗਦਾ, ਉਹਨਾਂ ਕੋਲ ਸਕਿੱਲਸ ਹੁੰਦੇ ਨੇ, ਅਬਿਲਿਟੀ ਹੁੰਦੀ ਵੇਚਣ ਦੀ, ਬਟ ਉਹਦੇ ਲਈ ਤੁਹਾਨੂੰ ਇੱਕ ਲਾਇਸੈਂਸ ਲੈਣਾ ਪੈਂਦਾ ਕਾਰ ਵਗੈਰਾ ਡੀਲਰਸ਼ਿਪ ਕਰਨ ਦੇ ਲਈ, ਠੀਕ ਆ। ਉਹ ਲਾਇਸੈਂਸ ਤੁਹਾਨੂੰ ਮੈਂ ਜੇ ਤੁਹਾਨੂੰ ਚਾਹੀਦਾ ਮੈਂ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸੂਗਾ, ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਦੇਖ ਲਓ, ਠੀਕ ਹੈ। ਅਤੇ ਉਹ ਤੋਂ ਇਲਾਵਾ ਗਾਈਸ, ਜਿੱਥੋਂ ਹੀ ਮਤਲਬ ਕਿ ਉਹ ਤੋਂ ਇਲਾਵਾ ਜਿੱਦਾਂ ਕਾਫੀ ਕੰਪਨੀ ਜਿਵੇਂ ਕਿ ਬੈਲ ਰੋਜਰਸ, ਉਹਨਾਂ ਦੇ ਜੇ ਤੁਸੀਂ ਪਲੈਨਸ ਮਤਲਬ ਲੋਕਾਂ ਨੂੰ ਦਿੰਦੇ ਹੋ ਜਾਂ ਇੰਸ਼ੋਰੈਂਸ ਵੇਚਦੇ ਹੋ ਅਲੱਗ ਅਲੱਗ ਕੰਪਨੀਜ਼ ਦੀਆਂ, ਤਾਂ ਉਹਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਬੈਨੀਫਿਟ। ਜਾਂ ਗਾਈਸ, ਤੁਸੀਂ ਸੇਲਸ ਐਸੋਸੀਏਟਸ ਦਾ ਕੰਮ ਕਰ ਸਕਦੇ, ਜਿਹਦੇ ਵਿੱਚ ਲੋਕਾਂ ਨੂੰ ਤੁਸੀਂ ਹੈਲਪ ਕਰਨਾ ਹੁੰਦਾ, ਜੇ ਕਿੱਦਾਂ ਮਤਲਬ ਕਿ ਤੁਸੀਂ ਅਲੱਗ ਅਲੱਗ ਮੋਲਸ ਦੇ ਵਿੱਚ ਦੇਖੀਆਂ ਹੋਣਾ ਕਿ ਅਲੱਗ ਅਲੱਗ ਸ਼ੋਪਸ ਹੁੰਦੀਆਂ, ਤਾਂ ਉਹਦੇ ਵਿੱਚ ਜਿਹੜੇ ਲੋਕ ਹੈਲਪ ਕਰ ਰਹੇ ਹੁੰਦੇ ਕਿਸੇ ਵੀ ਸ਼ੋਪ ਦੇ ਵਿੱਚ ਦੂਜਿਆਂ ਨੂੰ, ਹੈ ਨਾ, ਤਾਂ ਉਹ ਹੁੰਦੇ ਸੇਲਸ ਐਸੋਸੀਏਟਸ, ਠੀਕ ਹੈ। ਅਤੇ ਉਹਦੇ ਵਿੱਚ ਤੁਸੀਂ ਵਾਲਮਾਰਟ ਹੋ ਗਿਆ ਜਾਂ ਕੋਈ ਸ਼ੋਪਿੰਗ ਮੋਲ ਦੇ ਵਿੱਚ ਪਰਟੀਕੁਲਰ ਕੋਈ ਸ਼ੋਪ ਹੋ ਗਈ, ਠੀਕ ਹੈ, ਜਿਵੇਂ ਕਿ ਅਰਬਨ ਬਿਹੇਵੀਅਰ ਹੋ ਗਿਆ, ਨੇਵੀ ਬਲੂ ਹੋ ਗਿਆ, ਉਹਨਾਂ ਦੇ ਵਿੱਚ ਕਾਫੀ ਲੋਕ ਕੰਮ ਕਰ ਰਹੇ ਹੁੰਦੇ ਆ, ਠੀਕ ਹੈ। ਜਾਂ ਫਿਰ ਤੁਸੀਂ ਕੈਨੇਡੀਅਨ ਡਾਇਰ ਦੇ ਵਿੱਚ ਵੀ ਕੰਮ ਕਰ ਸਕਦੇ ਹੋ, ਕਾਫੀ ਬੈਨੀਫਿਟਸ ਵੀ ਮਿਲਦੇ ਨੇ ਤੁਹਾਨੂੰ, ਹੈ ਨਾ। ਅਤੇ ਆਹ ਚੀਜ਼ਾਂ ਹੁੰਦੀਆਂ ਗਾਈਸ, ਇਹਨਾਂ ਦੀ ਪੇ ਜਿਹੜੀ ਹੁੰਦੀ ਗਾਈਸ ਇਹ 18-22 ਤੱਕ ਜਾਂਦੀ ਆ, ਠੀਕ ਹੈ। ਬਾਕੀ ਐਕਸਪੀਰੀਅੰਸ ਦੇ ਨਾਲ ਜਾਂ ਤੁਹਾਡੀ ਪੋਸਟ ਵੀ ਵੱਧਦੀ ਰਹਿੰਦੀ, ਮੈਨੇਜਰ ਵੀ ਬਣਾ ਦਿੰਦੇ ਨੇ ਅੱਗੇ, ਤਾਂ ਤੁਹਾਡੀ ਹੈਲਪ ਹੋ ਜਾਂਦੀ ਹੈ ਕਿ PR ਦੇ ਵਿੱਚ ਵੀ ਜੇ ਤੁਸੀਂ ਇੱਕ ਜਗ੍ਹਾ 'ਤੇ ਵਧੀਆ ਕੰਮ ਕਰਦੇ ਹੋ, ਠੀਕ ਹੈ। ਆਲਰਾਈਟ ਗਾਈਸ, ਹੁਣ ਆਪਾਂ ਗੱਲ ਕਰਾਂਗੇ ਜੀ IT ਸੈਕਟਰ ਵਾਲਿਆਂ ਦੇ ਲਈ। IT ਸੈਕਟਰ ਵਾਲਿਆਂ ਲਈ ਗਾਈਸ ਇੱਥੇ ਅਪੋਰਚੁਨਿਟੀਜ਼ ਜਿਹੜੀਆਂ ਹੈਗੀਆਂ ਉਹ ਟਾਈਮ ਦੇ ਨਾਲ ਅਤੇ ਐਕਸਪੀਰੀਅੰਸ ਦੇ ਨਾਲ ਮਿਲਦੀਆਂ, ਜਾਂ ਰੈਫਰੈਂਸਿਸ ਬਹੁਤ ਜ਼ਰੂਰੀ ਨੇ। ਤਾਂ ਤੁਸੀਂ ਕੀ ਕਰ ਸਕਦੇ ਹੋ ਜੇ ਨਵੇਂ ਆਏ ਹੋ ਜਾਂ ਤੁਹਾਡੇ ਕੋਲ ਐਕਸਪੀਰੀਅੰਸ ਆਲਰੇਡੀ ਹੈਗਾ ਆ, ਤੁਸੀਂ ਸਭ ਤੋਂ ਪਹਿਲਾਂ ਕੀ ਕਰ ਸਕਦੇ ਹੋ ਕਿ ਫ੍ਰੀਲੈਂਸਿੰਗ ਤੋਂ ਸ਼ੁਰੂ ਕਰੋ। ਫ੍ਰੀਲੈਂਸਿੰਗ ਦੇ ਵਿੱਚ ਤੁਸੀਂ ਆਪਣਾ ਐਕਸਪੀਰੀਅੰਸ ਦੇ ਨਾਲ ਲੋਕਾਂ ਨੂੰ ਵਧੀਆ ਮਤਲਬ ਕਿ ਸਰਵਿਸ ਪ੍ਰੋਵਾਈਡ ਕਰੋ। ਦੂਜੇ ਨੰਬਰ 'ਤੇ ਤੁਸੀਂ ਗਾਈਸ ਬੈਸਟ ਬਾਏ ਜਾਂ ਵਾਲਮਾਰਟ ਦੇ ਵਿੱਚ ਜੁਆਇਨ ਕਰ ਸਕਦੇ ਹੋ, ਉਹਨਾਂ ਦੇ ਵਿੱਚ ਟੈਕਨੀਕਲ ਡਿਪਾਰਟਮੈਂਟਸ ਹੁੰਦੇ ਨੇ, ਠੀਕ ਹੈ। ਅਤੇ ਬੈਸਟ ਬਾਏ ਦੇ ਵਿੱਚ ਵੀ ਹੁੰਦੇ ਨੇ, ਮਾਈਟ ਵੀ ਉਹ ਤੁਹਾਨੂੰ ਹਾਇਰ ਕਰ ਸਕਦੇ ਨੇ, ਤੁਹਾਡੀ ਨੌਲੇਜ ਨੂੰ ਦੇਖ ਕੇ ਤੁਹਾਡਾ ਇੰਟਰਵਿਊ ਹੋਊਗਾ, ਹੈ ਨਾ। ਜੇ ਤੁਸੀਂ ਕੁਆਲੀਫਾਈ ਕਰ ਜਾਂਦੇ ਹੋ ਡੈਫੀਨੇਟਲੀ ਤੁਹਾਨੂੰ ਉੱਥੇ ਜੋਬ ਮਿਲ ਸਕਦੀ ਹੈ। ਜੇ ਨਹੀਂ ਮਿਲਦੀ ਇਨ ਕੇਸ, ਤੁਸੀਂ ਕੀ ਕਰ ਸਕਦੇ ਹੋ, ਥਰਡ ਪਾਰਟੀ ਅਪਰੋਚ ਲੈ ਸਕਦੇ ਹੋ, ਤੁਸੀਂ ਕਿਸੇ ਏਜੰਸੀ ਦੇ ਨਾਲ ਟਾਈਪ ਕਰ ਸਕਦੇ ਹੋ, ਜਿੱਦਾਂ ਮੈਨ ਪਾਵਰ ਹੁੰਦੀ ਹੈ ਜਾਂ ਹੋਰ ਵੀ ਕਈ ਕੰਪਨੀਜ਼ ਹੈਗੀਆਂ ਨੇ, ਰੋਬਰਟ ਨਾਮ ਦੀ ਵੀ ਸੀਗੀ ਇੱਕ, ਹੈ ਨਾ। ਤਾਂ ਉਹ ਕੀ ਕਰਦੀਆਂ ਹੁੰਦੀਆਂ ਗਾਈਸ, ਉਹ ਕੰਪਨੀ ਜਿਹੜੀਆਂ ਹੈਗੀਆਂ ਉਹਨਾਂ ਦਾ ਅੱਗੇ ਬਹੁਤ ਵੱਡੀ ਵੱਡੀ ਕੰਪਨੀਆਂ ਨਾਲ ਟਾਈਪ ਹੁੰਦਾ,
ਤੁਸੀਂ ਕੀ ਕਰ ਸਕਦੇ ਜੇ ਸਮਝ ਲਓ ਐਜ਼ ਅ ਇੰਟਰਨੈਸ਼ਨਲ ਤੁਸੀਂ ਨਵੇਂ ਆਏ ਹੋ ਤੁਸੀਂ ਕਿਸੇ ਦੇ ਅੰਡਰ ਕੰਮ ਨਹੀਂ ਕਰਨਾ ਚਾਹੁੰਦੇ ਗਾਈਸ ਤੁਸੀਂ ਕੀ ਕਰ ਸਕਦੇ ਊਬਰ ਦੀ ਐਪਲੀਕੇਸ਼ਨ ਡਾਊਨਲੋਡ ਕਰੋ ਤਾਂ ਚੁੱਪ ਕਰਕੇ ਔਨ ਫੁੱਟ ਜਾਂ ਬਾਈਸਾਈਕਲ ਜਿਹੜਾ ਆਪਸ਼ਨ ਹੁੰਦਾ ਉਹਨਾਂ ਦੇ ਵਿੱਚ ਫੂਡ ਡਿਲੀਵਰੀ ਤੁਸੀਂ ਕਰ ਸਕਦੇ ਹੋ ਤੁਸੀਂ ਪਰਟੀਕੁਲਰ ਬ੍ਰੈਂਪਟਨ ਜਾਂ ਟੋਰੋਂਟੋ ਰਹਿੰਦੇ ਹੋ ਟੋਰੋਂਟੋ ਡਾਊਨਟਾਊਨ ਚੱਲ ਜਾਓ ਵੀਕਐਂਡਸ ਉੱਤੇ ਚੁੱਪ ਕਰਕੇ ਉੱਥੇ ਡਿਲੀਵਰੀ ਕਰੋ ਗਾਈਸ $200 to $300 ਤੁਹਾਡਾ ਕਿਤੇ ਨਹੀਂ ਗਿਆ ਮੇਰਾ ਆਪਣਾ ਨਾਲ ਇੱਕ ਫਰੈਂਡ ਜਿਹੜਾ ਇੱਥੇ ਕੰਮ ਕਰਦਾ ਉਹ ਮੈਨੂੰ ਦੱਸ ਹੁੰਦਾ ਕਿ ਉਹ ਜਾਂਦਾ ਹੁੰਦਾ ਡਿਲੀਵਰੀਜ਼ ਕਰਨ ਨਾ ਫੂਡ ਦੀਆਂ ਬਾਈਸਾਈਕਲ 'ਤੇ ਕਰਦਾ ਕਹਿੰਦਾ $150 $300 ਆਰਾਮ ਨਾਲ ਵੀਕਐਂਡਸ 'ਤੇ ਮੇਰਾ ਬਣ ਜਾਂਦਾ ਠੀਕ ਹੈ ਤੁਸੀਂ ਉਹ ਆਪਸ਼ਨ ਜਿਹੜਾ ਹੈਗਾ ਜਾਂ ਉਹ ਤੋਂ ਇਲਾਵਾ ਗਾਈਸ ਤੁਸੀਂ ਕੀ ਕਰ ਸਕਦੇ ਹੋ ਕਿ ਤੁਹਾਡੇ ਲਈ ਐਮਾਜ਼ੋਨ ਵੇਅਰ ਹਾਊਸਿਸ ਜਿਹੜੇ ਹੁੰਦੇ ਆ ਤੁਸੀਂ ਉੱਥੇ ਵੀ ਕੰਮ ਕਰ ਸਕਦੇ ਹੋ ਉਹਨਾਂ ਦਾ ਫਾਇਦਾ ਕੀ ਹੈ ਕਿ ਉਹਨਾਂ 'ਚ ਤੁਹਾਨੂੰ ਬੈਨੀਫਿਟਸ ਬਹੁਤ ਵਧੀਆ ਮਿਲ ਜਾਂਦੇ ਨੇ ਠੀਕ ਹੈ ਅਤੇ ਪੇ ਵੀ ਉਹਨਾਂ ਦੀ ਬਹੁਤ ਵਧੀਆ ਹੁੰਦੀ ਹੈ ਇਹਨਾਂ ਦੀ ਪੇ $18 to $20 ਆਰਾਮ ਨਾਲ ਮਿਲ ਜਾਂਦੀ ਹੈ ਨਵੇਂ ਜੇ ਕੋਈ ਬੰਦਾ ਜਾ ਰਿਹਾ ਠੀਕ ਹੈ ਉਹ ਤੋਂ ਇਲਾਵਾ ਤੁਸੀਂ ਫਰੀਲੈਂਸਿੰਗ ਤੁਹਾਨੂੰ ਮੈਂ ਅਗੇਨ ਦੱਸਿਆ ਫਰੀਲੈਂਸਿੰਗ ਕਰ ਸਕਦੇ ਹੋ ਠੀਕ ਹੈ ਜਾਂ ਫਿਰ ਔਨ ਕੈਂਪਸ ਵਰਕ ਕਰ ਸਕਦੇ ਹੋ ਜੇ ਤੁਹਾਡੇ ਕੋਲ ਐਕਸਪੀਰੀਅੰਸ ਨਹੀਂ ਹੈਗਾ ਤੁਸੀਂ ਆਪਣੇ ਟੀਚਰਸ ਨਾਲ ਗੱਲ ਕਰ ਸਕਦੇ ਹੋ ਨਾ ਉਹਨਾਂ ਕੋਲ ਕਿਤੇ ਨਾ ਕਿਤੇ ਕੋਈ ਨਾ ਕੋਈ ਡਿਪਾਰਟਮੈਂਟ ਦੇ ਵਿੱਚ ਡੈਫੀਨੇਟਲੀ ਜੋਬ ਹੁੰਦੀ ਹੈ ਤੁਸੀਂ ਲਾਇਬ੍ਰੇਰੀ ਦੀ ਕਰ ਸਕਦੇ ਹੋ ਹੈ ਨਾ ਜਾਂ ਕੋਈ ਚੀਜ਼ ਦੀ ਟੈਕਨੀਕਲ ਜੋਬ ਹੋਵੇ ਤੁਹਾਨੂੰ ਉਹ ਵੀ ਪ੍ਰੋਵਾਈਡ ਕਰ ਦਿੰਦੇ ਨੇ ਅਤੇ ਉਹ ਵੀ ਤੁਸੀਂ ਆਪਣੇ ਡਿਪਾਰਟਮੈਂਟ ਨਾਲ ਗੱਲ ਕਰੋਗੇ ਤਾਂ ਤੁਹਾਨੂੰ ਮਿਲੇਗੀ ਠੀਕ ਹੈ ਅਤੇ ਆਹ ਚੀਜ਼ਾਂ ਦਾ ਤੁਸੀਂ ਬਿਲਕੁਲ ਦੇਖ ਸਕਦੇ ਹੋ ਨਾ ਅਤੇ ਉਹ ਤੋਂ ਇਲਾਵਾ ਜੇ ਮੈਂ ਗਾਈਸ ਗੱਲ ਕਰਾਂ ਇੱਕ ਚੀਜ਼ ਡੈਫੀਨੇਟਲੀ ਕਲੀਅਰ ਕਰਨਾ ਚਾਹੁੰਦਾ ਕਿ ਕੈਨੇਡਾ ਦੇ ਵਿੱਚ ਜੋਬਸ ਜਿਹੜੀਆਂ ਹੁੰਦੀਆਂ ਨੇ ਦੋ ਤਰੀਕੇ ਨਾਲ ਮਿਲਦੀਆਂ ਇੱਕ ਤਾਂ ਤੁਹਾਡਾ ਐਕਸਪੀਰੀਅੰਸ ਦੂਜਾ ਰੈਫਰੈਂਸਿਸ ਮੇਰੇ ਸਾਨੂੰ ਐਕਸਪੀਰੀਅੰਸ ਤੋਂ ਜ਼ਿਆਦਾ ਰੈਫਰੈਂਸ ਮੈਟਰ ਕਰਦੀ ਗਾਈਸ ਇੱਥੇ ਠੀਕ ਹੈ ਅਤੇ ਰੈਫਰੈਂਸ ਤੁਹਾਡੀ ਜਿਹੜੀ ਹੈਗੀ ਆ ਉਹ ਲੋਕਾਂ ਨਾਲ ਮਿਲ ਕੇ ਹੀ ਬਣੇਗੀ ਠੀਕ ਹੈ ਲੋਕਾਂ ਨਾਲ ਵਧੀਆ ਬਿਹੇਵ ਕਰਨ ਨਾਲ ਬਣੇਗੀ ਆਪਣੇ ਸਰਕਲ ਨੂੰ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਰੱਖਿਓ ਲੋਕਾਂ ਵਧੀਆ ਲੋਕਾਂ ਨਾਲ ਮਿਲੋ ਵਧੀਆ ਲੋਕਾਂ ਨਾਲ ਬੈਠੋ ਤਾਂ ਹੀ ਤੁਹਾਡੀ ਸੋਚ ਅਤੇ ਤੁਹਾਡੀ ਅਪਰੋਚ ਵਧੇਗੀ ਗਾਈਸ ਠੀਕ ਹੈ ਅਤੇ ਬਾਕੀ ਇਹਦੇ ਨਾਲ ਮੈਂ ਗਾਈਸ ਵੀਡੀਓ ਦੀ ਐਂਡ ਕਰਦਾ ਹੋਪ ਕਰਾਂਗਾ ਕਿ ਤੁਹਾਡੀ ਜਿਹੜੀ ਵੀਡੀਓ ਤੁਹਾਨੂੰ ਹੈਲਪਫੁਲ ਰਹੀ ਹੋਏਗੀ ਜੇ ਕੋਈ ਵੀ ਤਰ੍ਹਾਂ ਡਾਊਟ ਹੈ ਕੋਈ ਕੁਐਸਚਨ ਹੈ ਤੁਸੀਂ ਡੈਫੀਨੇਟਲੀ ਕੁਐਸਚਨ ਜਿਹੜੇ ਹੈਗੇ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜਾਂ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਮੈਸੇਜ ਕਰ ਸਕਦੇ ਹੋ ਅਤੇ ਮੈਂ ਡੈਫੀਨੇਟਲੀ ਤੁਹਾਨੂੰ ਰੀਚ ਆਊਟ ਕਰੂੰਗਾ ਠੀਕ ਹੈ ਗਾਈਸ ਥੈਂਕ ਯੂ ਸੋ ਮਚ ਐਂਡ ਹੈਵ ਅ ਗੁੱਡ ਵਨ ਗਾਈਸ